ਹਾਂ ਹਾਂ ਚਲੇ ਗਏ ਚਲੇ ਗਏ ਇਹ ਮੇਰੇ ਪੇਕਿਆਂ ਵੱਲੋਂ ਹੀ ਆਏ ਸੀ ਆਹ ਆਹ ਮਤਲਬ ਮਾਸੀ ਲੱਗਦੀ ਹੈ ਕਿ ਮੇਰੀ ਆਹ ਮਾਸੀ ਤੇ ਉਹਦੀ ਨੂੰਹ ਤੇ ਉਹਦਾ ਪੁੱਤ ਆਹ ਤੇ ਦੇ ਨਿਆਣੇ ਆਹ ਨਹੀਂ ਲੱਗੇ ਇੱਥੇ ਵਿਆਹ ਹੀਗਾ ਉੱਥੇ ਆਏ ਸੀ ਤੇ ਕਹਿੰਦੇ ਚੱਲ ਮਿਲ ਜੀਏ ਆਹ ਫਿਰ ਪੇਕਿਆਂ ਵੱਲੋਂ ਤੈਨੂੰ ਪਤਾ ਹੀ ਆ ਕਿੰਨਾ ਹੁੰਦਾ ਨਾ ਕਿ ਲੱਗੇ ਸਾਡੀ ਕੁੜੀ ਆ ਤੇ ਮਿਲ ਹੀ ਜਾਈਏ ਉਹਨੂੰ ਆਹ ਤੇ ਉਹ ਸਭ ਮੈਂ ਆ ਗਏ ਤੇ ਮੈਂ ਤੇ ਕੁੜੇ ਮੰਗਾ ਬੈਠੀ ਸਮੋਸੇ ਪਕੌੜੇ ਪਕੌੜੇ ਕੀ ਕੁਛ ਮੰਗਾ ਲੇ ਹੈ ਤੇ ਉਹਨਾਂ ਚ ਰਹਿਨੇ ਤੇ ਖਾਦਾ ਹੀ ਥੋੜਾ ਥੋੜਾ ਸਾਰੇ ਮੈਂ ਹੀ ਖਾ ਲੇ ਮੈਂ ਤੇ ਛੱਬੋ ਨੇ ਅਹੀਂ ਤੇ ਹੁੰਦੇ ਢਿੱਡ ਕੁੜੇ ਭਰ ਲੇ ਹੁੰਦੇ ਉਹਦਰਾ ਕੁੜੇ ਮੈਂ ਕਾ ਨਹੀਂ ਖਲੋਤਾ ਨਹੀਂ ਜਾਂਦਾ ਹੈ ਇੰਨਾ ਖਾ ਪੀ ਲਿਆ ਛੱਬੋ ਚਾਹ ਬਣਾਹਾ ਮਾਣੀ ਜੀ ਅਧਿਕਰਪਾ ਕੇ ਆਹ ਪਚ ਜੂਗਾ ਨਾਲੇ ਹਾਂ ਇਹਨਾਂ ਦੇ ਕੋਲ ਇਧਿ ਘੜੀ ਆਏ ਵਿਚਾਰੀ ਚਲੇਗੇ ਹੈ ਪਪ ਆ ਗਏ ਤੇਰਾ ਤੇ ਕੋਈ ਗੱਲ ਨਹੀਂ ਫਿਰ ਗਈ ਹੋ ਗਿਆ ਹਾਂ ਆ ਗਏ ਅਈਸ਼ਾ ਚੱਲ ਵਧੀਆ ਕੀ ਅੱਜ ਛੇਤੀ ਆ ਗਏ ਖੈ ਕੀ ਬਣਾਉਣਾ ਆਲੂ ਮਟਰ ਬਣਾਉਣੇ ਆ ਅੱਛਾ ਪਨੀਰ ਮਟਰ ਬਣਾਉਣੇ ਕਹਿੰਦੇ ਅੱਛਾ ਅਈਸ਼ਾ ਬਣਾ ਦੇਨੇ ਨਹੀਂ ਅਹੀਂ ਨਹੀਂ ਖਾਣੇ ਸਾਡੇ ਵਸਤੇ ਅਹੀਂ ਤੁਹਾਡਾ ਤਾਂ ਜੀ ਜਿਆ ਨਹੀਂ ਕਰਦਾ ਮੇਰਾ ਤਾਂ ਨਹੀਂ ਜੀ ਕਰਨ ਦਾ ਸੇਰ ਦਾ ਕੁਛ ਵੀ ਖਾਣ ਨੂੰ ਜੀ ਨਹੀਂ ਕਰਦਾ ਪਤਾ ਨਹੀਂ ਮੇਰੇ ਚੇਤੀ ਨਹੀਂ ਕਰਦਾ ਕੁਛ ਖਾਣ ਨੂੰ ਹਾਂ ਢਿੱਡ ਭਰਿਆ ਭਰਿਆ ਜਿਹਾ ਲੱਗਦਾ ਵਾ ਮੈਂ ਤਾਂ ਨਹੀਂ ਖਾਣੇ ਤੁਹਾਡੇ ਲਈ ਬਣਾ ਦੂੰਗੀ ਮੈਂ ਆਂ ਠਹਿਰ ਕੇ ਮੈਂ ਚਾਹ ਪੀ ਕੇ ਫਿਰ ਬਣਾ ਦੂੰਗੀ ਪਤਾ ਹੀ ਨਹੀਂ ਕੀ ਹੋਇਆ ਮੈਂ ਅੱਜ ਸਵੇਰ ਦਾ ਤਰਾ ਕੁਝ ਵੀ ਨਹੀਂ ਖਾਦਾ ਚਾਹ ਪੀਤੀ ਦੋ ਘੁੱਟ ਸਵੇਰੇ ਬਸ ਉਸ ਤੋਂ ਬਾਅਦ ਕੱਖ ਨਹੀਂ ਖਾਣ ਦੀ ਕਰਨਿਆ ਹਾਂ ਹੋਰ ਵੈਗ ਹੀ ਖਾਣਾ ਹੈ ਕੁਝ ਨਹੀਂ ਖਾਦਾ ਹਾਂ ਜੀ ਨਹੀਂ ਕਰਦਾ ਖਾਣ ਨੂੰ ਤੇ ਆ ਨਹੀਂ ਹੋ ਆ ਤੁਸੀਂ ਹੋ ਕੋਈ ਨਹੀਂ ਬਣਾ ਲੈਣੀ ਘੜੀ ਨੂੰ ਸਬਜ਼ੀ ਜਾਓ ਜਾਓ ਹੈ ਆਹ ਇਹਨੂੰ ਦੱਸਣਾ ਇਹਨੂੰ ਮੈਂ ਦੱਸਣਾ ਹੀ ਦੱਸਣ ਵਾਲਾ ਹੈਗਾ ਅਗਲੇ ਨੇ 100 100 ਗੱਲਾਂ ਕਰਨੀਆਂ ਜੇ ਇਹਨੂੰ ਪਤਾ ਲੱਗ ਜਾਂਦਾ ਨਾ ਕਿ ਮੇਰੇ ਪੇਕਿਆਂ ਵੱਲੋਂ ਆਏ ਆ ਇਹ ਤੇ ਮੇਰੇ ਨਾਸਾਂ ਨਾ ਕੱਢਣੇ ਹੀ ਮੇਰੇ ਪਕੌੜੇ ਤੇ ਸਮੋਸੇ ਆਹ ਪਤਾ ਕਿਦਾਂ ਦਾ ਹੀ ਸੜ ਜਾਂਦਾ ਹੁੰਦਾ ਹੀ ਆਹ ਇਹਨੂੰ ਤੇ ਕਹਿਣਾ ਹੀ ਕਿ ਇੰਨਾ ਖਰਚਾ ਕੀਤਾ ਤੂੰ ਇੰਨਾ ਕੁਝ ਮੰਗਾਇਆ ਆਹ ਇਹਦਾ ਇਹਦਾ ਬਲੱਡ ਘਟ ਜਾਣਾ ਹੀ ਇਹਦਾ ਆਹ ਆਹ ਇਹਨੂੰ ਦੱਸ ਕੇ ਮੈਂ ਲੜਾਈ ਪਾਉਣੀ ਤੈਨੂੰ ਨਹੀਂ ਪਤਾ ਕਿਦਾਂ ਦਾ ਵਾਏ ਆ ਤੈਨੂੰ ਨਹੀਂ ਮੈਂ ਦੱਸਿਆ ਹੂੰ ਸੜ ਕੇ ਤੇ ਨੇ ਤੇ ਮੈਂ ਹੋ ਜਣਾ ਸੀ ਪੁੱਜ ਜਾਣਾ ਸੀ ਨੇ ਤੇ ਹੂੰ ਇਹ ਕਹਿੰਦੀ ਖਰਚੇ ਕਰਦੀ ਆਪਣੇ ਆਉਣ ਆਪਣੇ ਜਦੋਂ ਆਉਂਦੀ ਸੀ ਖਰਚੇ ਕਰਦੀ ਤੈਨੂੰ ਨਹੀਂ ਪਤਾ ਇਹਦਾ ਆ ਹੈ ਕਹਿੰਦੀ ਚੰਗਾ ਲੱਗਦਾ ਵੇਖਣ ਨੂੰ ਕਹਿੰਦੇ ਹੁੰਦੇ ਆ ਦੂਜੇ ਦੀ ਥਾਲੀ 'ਚ ਲੱਡੂ ਪਿਆ ਵੱਡਾ ਲੱਗਦਾ ਤੈਨੂੰ ਹੀ ਚੰਗਾ ਲੱਗਦਾ ਵਾ ਜਦੋਂ ਫਿਰ ਗੱਲਾਂ ਕਰਦਾ ਨਾ ਉਦੋਂ ਫਿਰ ਸੁਣੀ ਫਿਰ ਕਿੱਦਾਂ ਗੱਲਾਂ ਕਰਦਾ ਤੇ ਕਿੱਦਾਂ ਲੜਦਾ ਵਾ ਆ ਇਧਰ ਤੇਰਾ ਘਰ ਵਾਲਾ ਵੀ ਚੰਗਾ ਲੱਗਦਾ ਵੇਖਣ ਨੂੰ ਪਰ ਤੂੰ ਤਾਂ ਕੰਨੀ ਹੈ ਉਹਦੇ ਵਰਗਾ ਕੋਈ ਹੈ ਹੀ ਨਹੀਂ ਦੁਨੀਆ ਤੇ ਲੜਾਕਾ ਹੂੰ